जिला बठिंडा के पिंड बुरज सोमा विखे मामूली लड़ाई चलते पिंड के सर्वसंमति चुने गए पंचायत मैंबर के सिर के हथियार मार के हत्या कर दिया गया। मृतक पंचायत मैंबर की लाश का बठिंडा के सिविल हस्पताल पोस्टमार्टम कराने लिए भेजा गया। उस तो बाद कोट फतह पुलिस ने पीड़िता के बयान के आधार से जो तीन लोगों के खिलाफ मामला दर्ज कर लिया है। पुलिस ने मामला दर्ज करके कथित आरोपियों को काबू कर लिया, जबकि तीजे की पाल लगातार जारी है। ये परिवार का दोनों का आपसी खून वाला रिश्ता सीगा जी। कट्ठे बंदे फैक्ट्री च काम करते सीगे जी। कोई माड़ी मोटी गल नूं लैके जी कोई तू तू मैं हो गई जी। तो मन के चलो एड्डी तो लड़ाई दोवें तरह ने मनी नहीं सी भी जिड्डी मन के चलो बई जगतार की डैथ हो गई जी। बाकी जी हुण पुलिस जांच कर रही है भी किहड़े-किहड़े बंदे उहदे विच इनवॉल्व है। उन्हां नूं परिवार वल्लों भी बेनती है ते मेरे वल्लों भी बेनती है भी प्रशासन नूं भी सख्त तों सख्त सज़ा दित्ती जावे। पर बंदे उहदे विच प्रशासन ने भी इन्हां नूं भी बेनती की ते मेरी भी प्रशासन नूं बेनती है बंदे उहदे विच इनवॉल्व उही होण जिहड़े बंदिआं ने बई उह कम करिआ। ਇਹ ਜਗਤਾਰ ਜਿੰਨੇ ਦੀ ਮੂਲੀ ਲੜਾਈ ਸੀ ਸਪੈਰੇ ਫੈਕਟਰੀ ਦੇ ਵਿੱਚ ਮੇਰੇ ਤਾਏ ਦੇ ਉਹਨੇ ਥੱਪੜ ਮਾਰਿਆ ਹੁੰਦੇ ਨੇ ਉਹਨੇ ਥੱਪੜ ਮਾਰੇ ਤੇ ਮੈਂ ਘਰੇ ਜਾ ਕਹਿੰਦੇ ਵੀ ਸ਼ਾਮ ਨੂੰ ਆਪਾਂ ਉਹਦੇ ਮਾਂ ਪਿਓ ਨੂੰ ਦੱਸਦੇ ਹਾਂ। ਤੇ ਉਦੋਂ ਬਾਅਦ ਦੇ ਵਿੱਚ ਜਿਵੇਂ ਗੱਲ ਹੁੰਦੀ ਮੇਰੇ ਤਾਏ ਦੇ ਛੋਟਾ ਮੁੰਡਾ ਦੁਕਾਨ ਕੰਨੂ ਆਈ ਜਾਂਦਾ ਸੀ ਉਹਨੇ ਉਹਨੂੰ ਦੇਖ ਕੇ ਲਰਕਰਾ ਮਾਰਿਆ ਕਹਿੰਦਾ ਆ ਜਾਓ ਕਹਿੰਦਾ ਕਿੱਡੇ ਕਵੇਲੀ ਹੈ ਬੱਚਾ ਉਹ ਛੋਟਾ ਹੀ ਹੈ ਜਿਹਨੂੰ ਹੁੰਦੇ ਹੁੰਦੇ ਜੇ ਲਰਕਰਾ ਮਾਰਿਆ ਮਨ ਚਲੋ ਪਤਾ ਲੱਗ ਗਿਆ ਵਿੱਚ ਵੀ ਮਤਲਬ ਬੋਲੀ ਜਾਂਦਾ ਇਕੱਠ ਹੋ ਗਿਆ ਪੂਰਾ ਤੇ ਇਕੱਠ ਹੋਣ ਦੇ ਕਾਰਨ ਮੰਨ ਲਓ ਅਸੀਂ ਵੀ ਬਾਹਰ ਆ ਗਏ ਵੀ ਬਾਹਰ ਆ ਗਏ ਇਹਨਾਂ ਨੂੰ ਮੇਰੇ ਤਾਏ ਨਾਲ ਸਾਰਿਆਂ ਨੂੰ ਖਿੱਚ ਕੇ ਮੰਨ ਕੇ ਚਲੋ ਅੰਦਰ ਲੈ ਗਏ। ਇੱਕ ਮੈਥੋਂ ਮੇਰਾ ਛੋਟਾ ਬਾਦ ਸੀ ਵੀ ਮੰਨ ਚਲੇ ਕੋਹ ਸੀ ਉਹ ਵੀ ਮੰਨ ਲਓ ਚਲੋ ਹੁਣ ਜਦੋਂ ਆਪਦੇ ਨੂੰ ਕੋਈ ਕੁੱਟੇ ਬੰਦਾ ਤੁਰਦਾ ਤਾਂ ਹੈਗੀ ਹੈ ਤੇ ਉਹਨੂੰ ਵੀ ਫੜ ਫੁੜ ਕੇ ਫੜੀ ਰੱਖਿਆ ਉਹਨਾਂ ਨੇ ਉਸ ਤੋਂ ਬਾਅਦ ਦੇ ਵਿੱਚ ਡਲੇ ਸ਼ੁਰੂ ਕਰਤੇ ਚਲਾਉਣੇ ਉਧਰੋਂ। ਅੱਛਾ ਇੰਨੇ ਮੇਰੇ ਪਿਤਾ ਜੀ ਪਏ ਸੀਗੇ ਉੱਠ ਕੇ ਉਹ ਰੌਲਾ ਸੁਣ ਕੇ ਤੇ ਬਾਹਰ ਆ ਗਏ ਜਦੋਂ ਤੇ ਬਾਹਰ ਆ ਕੇ ਉਹਨਾਂ ਨੇ ਤਾਂ ਸੀ ਵੀ ਚਲ ਬੱਚੇ ਚ ਲੜੀ ਜਾਂਦੇ ਆ ਵੀ ਆਪਾਂ ਛਡਾ ਦਈਏ ਉਹ ਜਦੋਂ ਛਡਾਉਣ ਦੇ ਕਾਰਨ ਉਹਨਾਂ ਨੇੜੇ ਗਏ ਤੇ ਉਹਦੇ ਤਿੰਨੇ ਪਿਓ ਪੁੱਤਾਂ ਕੋਲੇ ਦੋ ਕੋਲੇ ਤਾਂ ਇੱਕ ਕੋਲੇ ਬੱਤਾ ਸੀ ਇੱਕ ਕੋਲੇ ਡਾਂਸ ਸੀ ਉਹਦੇ ਕੋਲੇ ਗਲਾਰੀ ਸੀ ਜੜੀ ਹੋਈ ਉਹਨੇ ਗਲਾਰੀ ਮਾਰੀ ਪਿਛਲੇ ਪਾਸੇ ਉਹਦੇ ਗਿੱਚੀ 'ਚ। ਹਾਂਜੀ ਉਹ ਥਾਂ 'ਤੇ ਡਿੱਗ ਪਿਆ ਉੱਥੇ ਬਸ ਉੱਥੇ ਹੀ ਮੰਨ ਕੇ ਚਲੋ ਬੇਹੋਸ਼ੀ ਹੋ ਗਿਆ। ਉਸ ਸਮੇਂ ਕੋਈ ਹੋਈ ਹੈ ਲੜਾਈ ਉਹਦੇ 'ਚ ਆਪਸ 'ਚ ਲੜਨ ਕਰਕੇ ਦੋ ਤਰ੍ਹਾਂ ਦੇ ਇੱਕ ਦੇ ਸੱਟ ਵੱਜੀ ਤੇ ਉਸ 'ਚ ਦਾਖਲ ਸੀਗੇ ਫਿਰ ਡੈਥ ਹੋ ਗਈ ਉਹਦੀ। ਦਰਜ ਹੋਏ 55 ਨੰਬਰ ਦੀਨਦਾਰਾ 103 BNS ਜਿਹੜੇ ਥਾਣੇ ਦੇ ਵਿੱਚ PS ਕੋਟ ਫਤਾ ਉਸ ਚੀਜ਼ ਸੀ ਕੋਈ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ ਮੂਲੀ ਤਕਰਾਰ ਨੂੰ ਲੈ ਕੇ। ਕੌਣ ਹੈ ਇਹ ਬੰਦਾ ਜਿਹੜਾ ਜਿਹਦੀ ਡੈਥ ਹੋਈ ਹੈ? ਜਗਤਾਰ ਸੀ ਸਾਨੂੰ ਮਿੱਠੋ ਸੀ ਇੱਕ ਮੈਂਬਰ ਸੀਗਾ ਮੈਨੂੰ ਲੱਗਦਾ ਸਾਬਕਾ ਕੋਈ ਜਾਂ ਮੌਜੂਦਾ ਐਵੇਂ ਸੀਗਾ। ਠੀਕ ਹੈ ਬਿਆਨਾਂ ਦੇ ਪਰਚਾ ਹੋ ਗਿਆ। ਲੜਾਈ ਦਾ ਕੋਈ ਹਜੇ ਪਤਾ ਨਹੀਂ। ਲੜਾਈ ਤਾਂ ਹੋਈ ਹੈ ਜੀ ਕੋਈ ਕਾਰਨ ਨਹੀਂ ਮੂਲੀ ਦਾ ਕੋਈ ਪਤਾ ਨਹੀਂ ਕਿਤੇ ਜਾਣ ਆਉਣ ਨੂੰ ਲੈ ਕੇ ਹੀ ਹੋਈ ਹੈ ਕਿਤੇ ਆ ਲਿਆ ਹੈ ਤੇ ਉੱਥੇ ਉਹਦੀ ਡੈਥ ਉੱਥੇ ਡੈਥ ਹੋ ਗਈ। ਕੋਈ ਗ੍ਰਿਫਤਾਰੀ ਹੋਈ ਸਰ ਕਿਸੇ ਦੀ? ਗ੍ਰਿਫਤਾਰੀ ਹੋਈ ਦੋ ਜਾਣਿਆਂ ਦੀ।